हाँ जी दोस्तों, मैं वैद सुखविंदर सिंह ਅੱਜ ਤੁਹਾਡੀ ਸੇਵਾ ਦੇ ਵਿੱਚ ਆਯੁਰਵੈਦਿਕ ਸਪਲੀਮੈਂਟ ਲੈ ਕੇ ਹਾਜ਼ਰ ਹੋ ਰਿਹਾ। ਸਰਦ ਰੁੱਤ ਸ਼ੁਰੂ ਹੋ ਚੁੱਕੀ ਹੈ। ਇਸ ਰੁੱਤ ਦੇ ਸ਼ੁਰੂ ਹੁੰਦੇ ਹੀ ਤੁਹਾਡੇ ਸਾਹਮਣੇ ਨਜ਼ਲਾ, ਜ਼ੁਕਾਮ, ਖਾਂਸੀ, ਛਿੱਕਾਂ ਆਉਣੀਆਂ ਇਹ ਆਮ ਗੱਲ ਹੁੰਦੀ ਹੈ। ਜੇ ਇਹਨਾਂ ਰੋਗਾਂ ਨੂੰ ਸ਼ੁਰੂਆਤੀ ਅਵਸਥਾ ਦੇ ਵਿੱਚ ਤੁਸੀਂ ਕਿਸੇ ਸਪਲੀਮੈਂਟ ਦੇ ਜ਼ਰੀਏ ਠੀਕ ਕਰਦੇ ਹੋ ਤਾਂ ਇਹਦੇ ਵਰਗੀ ਕੋਈ ਰੀਸ ਨਹੀਂ ਹੁੰਦੀ। ਇਸ ਕਰਕੇ ਤੁਹਾਡੀ ਸੇਵਾ ਦੇ ਵਿੱਚ ਅੱਜ ਇੱਕ ਐਸਾ ਸਪਲੀਮੈਂਟ ਖਸਖਸ ਪਾਕ ਦੇ ਨਾਂ ਨਾਲ ਬਣਾਇਆ ਜਾਂਦਾ, ਜੋ ਅਸੀਂ ਹਰ ਸਾਲ ਬਣਾਉਂਦੇ ਹੈਗੇ। ਪਿਛਲੇ 30 ਸਾਲਾਂ ਤੋਂ ਮੈਂ ਇਸ ਯੋਗ ਦਾ ਪ੍ਰਯੋਗ ਕਰ ਰਿਹਾ, ਜਿਨ੍ਹਾਂ ਨਾਲ ਹੁਣ ਤੱਕ ਹਜ਼ਾਰਾਂ ਲੋਕ ਰਾਹਤ ਪਾ ਚੁੱਕੇ ਨੇ। ਸੋ ਅੱਜ ਇਸ ਫਾਰਮੂਲੇ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਹੀ ਬਣਾ ਕੇ ਇਸਤੇਮਾਲ ਕਰ ਸਕਦੇ ਹੋ। ਇਸ ਦੇ ਵਿੱਚ ਇੱਕ ਖਾਸ ਚੀਜ਼ ਹੁੰਦੀ ਆ ਵੀ ਜਿਹੜਾ ਬਾਡੀ ਦੇ ਅੰਦਰ ਬੱਚਿਆਂ 'ਚ ਜਾਂ ਵੱਡਿਆਂ ਦੇ ਵਿੱਚ ਸਾਡਾ ਇਮਿਊਨ ਸਿਸਟਮ ਵੀਕ ਹੁੰਦਾ। ਇਮਿਊਨ ਸਿਸਟਮ ਮਤਲਬ ਰੋਗਾਂ ਨਾਲ ਲੜਨ ਦੀ ਸਮਰੱਥਾ ਜਦੋਂ ਬਾਡੀ ਦੇ ਅੰਦਰ ਘਟ ਜਾਂਦੀ ਆ ਤਾਂ ਇਹ ਰੋਗ ਉਤਪੰਨ ਹੁੰਦੇ ਨੇ। ਸੋ ਬੰਦੇ ਦਾ ਇਮਿਊਨ ਸਿਸਟਮ ਸਟਰੋਂਗ ਵੀ ਇਹਨਾਂ ਨਾਲ ਹੁੰਦਾ, ਕਿਉਂਕਿ ਇਹਦੇ ਵਿੱਚ ਪਾਈਆਂ ਜਾਣ ਵਾਲੀਆਂ ਔਸ਼ਧੀਆਂ ਦੇ ਵਿੱਚ ਡਰਾਈ ਫਰੂਟਸ ਹੁੰਦੇ ਨੇ। ਇਸ ਕਰਕੇ ਲਓ ਤੁਸੀਂ ਆਪਣੇ ਘਰ ਦੇ ਵਿੱਚ ਬਣਾ ਕੇ ਇਸ ਦਾ ਸੇਵਨ ਕਰੋ। ਇਹਦੀ ਪ੍ਰੋਪਰ ਤੁਹਾਨੂੰ ਵਿਧੀ ਦੱਸ ਦਿੰਦੇ ਕਿਸ ਤਰ੍ਹਾਂ ਬਣਾਇਆ ਜਾਂਦਾ, ਅਤੇ ਇਹਦੇ ਵਿੱਚ ਕਿਸੇ ਵੀ ਚੀਜ਼ ਦੀ ਤੁਹਾਨੂੰ ਕੋਈ ਜ਼ਰੂਰਤ ਹੋਵੇ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰਕੇ ਮੇਰੇ ਕੋਲ ਪੁੱਛ ਸਕਦੇ ਹੋ। ਇਸ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਪਾਈਆ ਖਸਖਸ ਲੈਣੀ ਹੈ ਜੀ। ਪਾਈਆ ਖਸਖਸ ਵਧੀਆ ਕੁਆਲਿਟੀ ਦੀ ਬਾਜ਼ਾਰ ਵਿੱਚੋਂ ਮਿਲ ਜਾਂਦੀ ਹੈ। ਅਤੇ ਉਸ ਤੋਂ ਬਾਅਦ 'ਚ ਇਹ ਮਾਘਾਂ, ਕਾਲੀ ਮਿਰਚ ਅਤੇ ਸੁੰਢ, ਇਹਨੂੰ ਤ੍ਰਿਕੁਟਾ ਦੇ ਨਾਂ ਨਾਲ ਜਾਣਿਆ ਜਾਂਦਾ। ਬਣਿਆ ਬਣਾਇਆ ਵੀ ਮਿਲਦਾ। ਤਿੰਨਾਂ ਚੀਜ਼ਾਂ ਨੂੰ ਵੈਸੇ ਘਰ ਪੀਸ ਲਓ ਤਾਂ ਬਹੁਤ ਵਧੀਆ ਹੁੰਦਾ। ਬਰੀਕ ਪੀਸ ਕੇ ਇਹ ਅਸੀਂ ਰੱਖਿਆ ਹੋਇਆ। ਮਾਘਾਂ, ਕਾਲੀ ਮਿਰਚ, ਸੁੰਢ ਇਹ 50-50 ਗ੍ਰਾਮ ਪਾਉਣੀ ਹੈਗੀ ਆ ਤੁਸੀਂ। ਟੋਟਲ ਵੇਟ ਇਹਦਾ 150 ਗ੍ਰਾਮ ਹੋ ਜਾਊਗਾ। ਇਹਨਾਂ ਨੂੰ ਇਕੱਠੇ ਕਰ ਲਓ। ਉਸ ਤੋਂ ਬਾਅਦ 'ਚ ਇਹਦੇ ਵਿੱਚ ਚਾਰੇ ਮਗਜ਼ ਮਿਲਦੇ ਨੇ, ਪੰਸਾਰੀ ਦੀ ਦੁਕਾਨ ਤੋਂ ਹਰ ਥਾਂ 'ਤੇ ਮਿਲ ਜਾਂਦੇ ਨੇ। ਚਾਰੇ ਮਗਜ਼ ਲੈ ਕੇ ਪਾਈਆ ਮਗਜ਼ ਲੈਣੇ ਹੈਗੇ ਨੇ ਜੀ। ਇਸ ਦੇ ਵਿੱਚ ਫਿਰ ਛੁਹਾਰਾ ਹੈਗਾ ਜੀ, 50 ਗ੍ਰਾਮ ਤੁਸੀਂ ਛੁਹਾਰਾ ਲੈਣਾ ਹੈਗਾ। ਦੇਸੀ ਜਮੈਣ, ਇਹ ਦੇਸੀ ਜਮੈਣ ਹੈਗੀ ਆ, 50 ਗ੍ਰਾਮ ਦੇਸੀ ਜਮੈਣ ਲੈਣੀ ਹੈਗੀ ਆ। ਇਹ 100 ਗ੍ਰਾਮ ਤੁਸੀਂ ਬਦਾਮਗਿਰੀ ਲੈਣੀ ਆ ਵਧੀਆ ਕੁਆਲਿਟੀ ਦੀ। 50 ਗ੍ਰਾਮ ਹਲਦੀ, ਪਿਓਰ ਹਲਦੀ। ਅੱਧਾ ਕਿਲੋ ਬੇਸਣ ਅਤੇ ਬਰਾਦਾ ਸੱਤ ਇਸਬਗੋਲ ਬਾਜ਼ਾਰ ਦੇ ਵਿੱਚ ਮਿਲ ਜਾਂਦਾ ਪੈਕਿੰਗ। 50 ਗ੍ਰਾਮ ਇਹ ਬਰਾਦਾ ਲੈਣਾ ਹੈਗਾ। ਨਾਰੀਅਲ ਦਾ ਪਾਊਡਰ ਮਿਲਦਾ ਬਣਿਆ ਬਣਾਇਆ ਜੀ, ਨਾਰੀਅਲ ਦਾ ਬੂਰ ਕਹਿੰਦੇ ਆ ਜਿਹਨੂੰ, ਇਹ ਅੱਧ ਪਾ ਲੈਣਾ ਹੈਗਾ। ਅਤੇ ਦੇਸੀ ਖੰਡ, ਜ਼ਿਆਦਾਤਰ ਕੋਸ਼ਿਸ਼ ਕਰੋ ਦੇਸੀ ਖੰਡ ਦੀ ਹੀ ਵਰਤੋਂ ਕਰਨੀ ਚਾਹੀਦੀ ਹੈ। ਇਹ ਕਾਫੀ ਅੱਛਾ ਹੁੰਦਾ ਖਾਂਸੀ ਜ਼ੁਕਾਮ ਦੇ ਲਈ, ਜੋ ਵੀ ਤੁਹਾਨੂੰ ਦੱਸ ਰਿਹਾ। ਅਤੇ ਲਓ ਇਸ ਦੀ ਬਣਾਉਣ ਦੀ ਵਿਧੀ ਤੁਹਾਨੂੰ ਦੱਸ ਰਿਹਾ। ਲਓ ਜੀ, ਇਸ ਨੁਸਖੇ ਦੇ ਵਿੱਚ ਅੱਧਾ ਕਿਲੋ ਪਿਓਰ ਦੇਸੀ ਘਿਓ ਪਾਉਣਾ ਅਤੇ ਅੱਧਾ ਕਿਲੋ ਬੇਸਣ। ਇਹ ਚੰਗੀ ਤਰ੍ਹਾਂ ਜਦੋਂ ਭੁੰਨਿਆ ਜਾਵੇ, ਜਿਹੜਾ ਇਹਦੇ ਵਿੱਚ ਸਵਾਰੇ ਦਾ ਕਰਨਾ, ਸਵਾਰੇ ਨੂੰ ਗੁਠਲੀ ਰਹਿਤ ਸਵਾਰਾ 50 ਗ੍ਰਾਮ ਚਾਹੀਦਾ। ਗੁਠਲੀ ਕੱਢ ਕੇ ਉਹਨੂੰ ਪਾਣੀ ਦੇ ਵਿੱਚ ਭਿਉਂ ਕੇ ਬਰੀਕ ਟੁਕੜੇ ਕਰਕੇ ਇਸ ਤਰ੍ਹਾਂ ਅਸੀਂ ਮਿਕਸੀ ਦੇ ਵਿੱਚ ਇਹ ਗ੍ਰਾਈਂਡ ਕੀਤਾ ਹੋਇਆ ਗਿੱਲਾ ਇਹਨੂੰ ਵਿੱਚ ਪਾ ਦਿਓ, ਤਾਂ ਕਿ ਇਹਦੀ ਜਿਹੜੀ ਮੋਇਸਚਰ ਹੈਗੀ ਆ ਉਹ ਖਤਮ ਹੋ ਜਾਵੇ। ਜਦੋਂ ਇਹ ਚੰਗੀ ਤਰ੍ਹਾਂ ਭਾਫ਼ ਨਿਕਲਣੀ ਬੰਦ ਹੋ ਗਈ, ਇਹ ਦੇਖੋ ਹੁਣ ਇਹ ਨੁਸਖੇ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਹੈਗੀਆਂ ਨੇ ਸਾਰੀਆਂ ਬਰੀਕ ਪੀਸੀਆਂ ਨੇ। ਖਸਖਸ, ਬਦਾਮ, ਮਗਜ਼, ਇਹ ਸਾਰੀਆਂ ਚੀਜ਼ਾਂ ਬਰੀਕ ਪੀਸ ਕੇ ਇਸਬਗੋਲ ਅਤੇ ਬਰਾਦਾ, ਨਾਰੀਅਲ, ਇਹਨਾਂ ਨੂੰ ਛੱਡ ਕੇ ਸਾਰੀਆਂ ਚੀਜ਼ਾਂ ਇਕੱਠੀਆਂ ਕਰ ਲਓ। ਹਲਦੀ ਅਲੱਗ ਰੱਖਣੀ ਆ। ਹੁਣ ਇਹ ਲਓ ਜੀ, ਸਾਰਾ ਵਿੱਚ ਠੀਕ ਮਿਕਸਅਪ ਹੋ ਗਿਆ। ਹੁਣ ਇਸ ਦੇ ਵਿੱਚ ਹਲਦੀ ਪਾਉਣੀ, 50 ਗ੍ਰਾਮ ਹਲਦੀ, ਤਾਂ ਕਿ ਪੱਕ ਜਾਵੇ। ਇਸ ਤੋਂ ਇਲਾਵਾ ਬਾਕੀ ਜਿੰਨਾ ਆਪਣੇ ਕੋਲ ਸਮਾਨ ਸੀਗਾ ਸਾਰਾ ਪੀਸ ਕੇ ਅਸੀਂ ਬਰਾਬਰ ਰੱਖਿਆ ਹੋਇਆ। ਇਹ ਪੀਸ ਕੇ ਇਹਦੇ ਵਿੱਚ ਮਿਕਸ ਕਰਨਾ ਹੈਗਾ। ਇੱਕ ਇੱਕ ਕਰਕੇ ਬਹੁਤ ਹੀ ਆਲੀਸ਼ਾਨ ਪਾਕ ਤਿਆਰ ਹੋਊਗਾ। ਇਹ ਜਿਹੜੇ ਸਪਲੀਮੈਂਟ ਨੇ ਇਹਨਾਂ ਦੇ ਜ਼ਰੀਏ ਜੇ ਤੁਹਾਡੇ ਰੋਗ ਠੀਕ ਹੁੰਦੇ ਨੇ
ਪਹਿਲਾਂ ਸਿਆਣੇ ਲੋਕ ਕਰਦੇ ਸੀਗੇ, ਅੱਜ ਕੱਲ੍ਹ ਕੋਈ ਇਹ ਬਣਾ ਕੇ ਰਾਜੀ ਨਹੀਂ। ਐਲੋਪੈਥੀ ਦੀਆਂ ਦਵਾਈਆਂ, ਕਿਤੇ ਕੁਛ ਖਤਰਨਾਕ ਘਾਤਕ ਦਵਾਈਆਂ ਕਦੇ ਬੱਚਿਆਂ ਨੂੰ ਨਾ ਦਿਓ। ਇਹਨਾਂ ਚੀਜ਼ਾਂ ਨੂੰ ਬਣਾ ਲਓ, ਤੁਹਾਡਾ ਭਲਾ ਹੋਊਗਾ। ਲਓ ਜੀ, ਹੁਣ ਇਹਦੇ ਵਿੱਚ ਖਸਖਸ ਪਾਤੀ, ਉਸ ਤੋਂ ਬਾਅਦ 'ਚ ਇਹਦੇ ਵਿੱਚ ਮਗਾਂ, ਕਾਲੀ ਮਿਰਚ, ਸੁੰਢ ਦਾ ਪਾਊਡਰ, ਫਿਰ ਇਸ ਵਿੱਚ ਸਤ ਇਸਬਗੋਲ ਮਿਕਸ ਕਰੋ। ਅੱਧ ਪਾ ਨਾਰੀਅਲ ਦਾ ਬਰਾਦਾ, ਮਿਕਸ ਕਰੋ। ਹੁਣ ਇਸ ਦੇ ਵਿੱਚ 1 ਕਿਲੋ ਦੇਸੀ ਖੰਡ, सारी स्टीम निकल चुकी है। ये पाक काफ़ी टाइम तक खराब नहीं होएगा। लो जी, खसखस पाक तुहाडे लई बन के तैयार हो गया। इनू बहुत चंगी तरह मिक्स करना, एक जान करना जरूरी है। जिन्ना चिर कड़ाही दे विच तुसीं चला सकते हो उन्ना ही वधिया, ताकि सारा समान चंगी तरह मिक्स हो जाए। हुण तुहानूं इस दी डोज दसदे हां किन्नी लैनी हैगी। जिन्हां लोकां नूं कोई तकलीफ नहीं हैगी, वैसे ही इम्यून सिस्टम पावरफुल करना चाहुंदे ने, ਉਹ ਇਸ ਦੇ 4 ਤੋਂ 5 ਚਮਚੇ ਸਵੇਰੇ ਚਾਹ ਦੇ ਨਾਲ, ਦੁੱਧ ਨਾਲ ਲੈ ਸਕਦੇ ਨੇ। ਜੇ ਕਿਸੇ ਨੂੰ ਖਾਂਸੀ, ਜ਼ੁਕਾਮ, ਨਜ਼ਲਾ, ਛਿੱਕਾਂ ਆਉਂਦੀਆਂ ਨੇ, ਉਹ 2 ਟਾਈਮ ਸਵੇਰੇ ਜਾਂ ਸ਼ਾਮ ਨੂੰ ਇਸ ਦਾ ਸੇਵਨ ਕਰ ਸਕਦੇ ਨੇ, 4 ਤੋਂ 5 ਚਮਚੇ। ਇਹ ਬਹੁਤ ਹੀ ਇੱਕ ਕਾਰਗਰ ਤੁਹਾਡੇ ਲਈ ਜੋ ਹੈਗਾ ਨੁਸਖਾ, ਜਿਹੜਾ ਬਣਾ ਕੇ ਤੁਹਾਨੂੰ ਦੱਸਿਆ ਹੈਗਾ। ਸੋ ਤੁਸੀਂ ਇਹਦੇ ਵਿੱਚ ਲਾਹਾ ਲਓ। ਅਸੀਂ ਬੜੇ ਇਹਨੂੰ ਵਿਸ਼ੇਸ਼ ਢੰਗ ਨਾਲ ਤਿਆਰ ਕੀਤਾ ਜਾਂਦਾ ਸਾਡੇ ਕੋਲ। ਜੇ ਕਿਸੇ ਨੂੰ ਕੋਈ ਜ਼ਰੂਰਤ ਹੈਗੀ ਤਾਂ ਫੋਨ 'ਤੇ ਸੰਪਰਕ ਕਰ ਸਕਦਾ। ਇਹਦੇ ਬਾਰੇ ਕੋਈ ਜਾਣਕਾਰੀ ਲੈਣੀ ਚਾਹੁੰਦੇ ਹੋ ਤੁਸੀਂ ਤਾਂ ਪੁੱਛ ਸਕਦੇ ਹੋ, ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ। ਬਹੁਤ ਬਹੁਤ ਧੰਨਵਾਦ।